कौन हो तुसी दोनों ते इस तरह मेरी नींद खराब करने दा मतलब? मेरा नाम मधु ते इस दा नाम कैदव है जगन्नाथ। ते अप्पा दोनों तुहाडे शरीर ते मैल धोत पड़ होए वे ने। ते की चांदे हो राज? अप्पा जी हुण तुहाडी सारी शक्तियां ने विष्णु हुण ए राज्य साडा होया। ए बेवकूफो, तुहाडी मौत तां मेरे हाथों लिखी होई है। विष्णु, मौत साडी नी तेरी होनी है, ओ भी साडे हाथों। गंदे राक्षसो, तुसी दोनों दी एनी हिम्मत। रुको, हुणे मैं तुहानू सबक सिखांदा। बस बहुत होया राक्षसो। हाँ, एक किदा हो सकता है? एना ने सुदर्शन चक्र नु हराता। मैनू बाल गणेश दे कोल जाना पऊगा। हुण ओही है जो मैनू इन्हां तों बचा सकदे ने। ये तां बच गया, चल इहदा पीछा कर। काफी दिनों तो कोई मस्ती मजाक अते कोई अतरंगी काम नहीं किता आपा ने, इसलिए कुछ मजा नहीं आ रहा। अगम, तुसी इन्ने कम शब्दा च इन्ना ज्यादा किवे कह सकते हो? मेरे लिए अज भी आश्चर्य दी गल है। कुछ ना कह गम, कुछ ना कह, तेरी गल्ला दा मतलब समझ समझ के मैं थक गया हाँ। बाल गणेश, बाल गणेश, मेरे ते राक्षसा ने हमला कर दिता है। उना दी इन्नी हिम्मत आंदे उनानू, जदों आऊंगे अपा उनानू भी परेशान करके मारांगे। अगम, लगदा है तेनू मजे करन दा कारण मिल ही गया। सारे लोग इत्थे आओ। इधर छुपा बैठा है तू, अपनी आखिरी सांस गिन ले विष्णु। कौन है? अबे हड्डी दे ढांचे, कौन है तू? ते की चाहिए तेनू? की यो यो बोल रहे, साफ साफ बोल। जो भी बोल रहे साफ साफ बोल, यो यो बोलता जा रहा है। इन्नु बोल कि ये तो दफा हो जाए, मैनू बहुत गुस्सा आ रहा है। या। मैं की बोलूं इन्नु? ओ अगम, तू इत्थे की कर रहा है? ते तुसी दोनों कौन हो? अप्पा दोनों जो भी है, कि तू इस अय्या नु जानदा है? हाँ, आ अगम है मेरा दोस्त। क्यों, की होया?
ਕੀ ਹੋਇਆ ਕੀ ਹੋਇਆ ਇਸ ਆਈਓ ਨੇ ਸਾਡਾ ਸਿਰ ਖਾ ਲਿਆ ਆਇਆ ਓ ਯੋ ਫੇਰ ਬੋਲਿਆ ਚੁੱਪ ਓ ਬੱਗਮ ਵੀ ਨਹੀਂ ਹੈ ਹੁਣ ਕਿਵੇਂ ਪਤਾ ਲੱਗੇਗਾ ਇਹਨੇ ਕੀ ਕਿਹਾ ਕੌਣ ਬੱਗਮ ਬੱਗਮ ਜੋ ਇਹਦੀ ਭਾਸ਼ਾ ਸਮਝਦਾ ਹੈ ਰੁਕ ਜਾ ਗਮ ਬੱਗਮ ਨੂੰ ਆਣ ਦੇ ਫੇਰ ਬੋਲੀ ਚੁੱਪ ਕਰ ਹੁਣ ਤੂੰ ਕੌਣ ਹੈ ਮੈਂ ਬੱਗਮ ਹਾਂ ਅਤੇ ਮੈਂ ਤਾਂ ਖਾਣਾ ਲੈਣ ਗਿਆ ਸੀ ਬਹੁਤ ਭੁੱਖ ਲੱਗੀ ਸੀ ਨਾ ਸਾਨੂੰ ਚੱਲ ਅੱਗਮ ਵਿੰਗੀ ਖਾਣਾ ਖਾਂਦੇ ਹੈ ਅਰੇ ਤੁਸੀਂ ਲੋਕੀ ਵੀ ਆਓ ਖਾਣਾ ਖਾਓ ਭੁੱਖੇ ਪੇਟ ਮਰਨਾ ਤਾਂ ਚੰਗੀ ਗੱਲ ਨਹੀਂ ਹੁੰਦੀ ਚੱਲ ਰੋਟੀ ਖਾਂਦੇ ਹਾਂ ਕਿੱਥੇ ਚੱਲੀਏ ਚੁੱਪ ਚਾਪ ਇੱਥੇ ਖੜਾ ਰਹਿ ਅਸੀਂ ਵਿਸ਼ਨੂੰ ਨੂੰ ਮਾਰਨਾ ਹੈ ਤੇ ਤੁਸੀਂ ਚੁੱਪ ਕਰਕੇ ਬਹਿ ਜਾਓ ਸਾਨੂੰ ਪਰੇਸ਼ਾਨ ਨਾ ਕਰੋ ਅਸੀਂ ਨਹੀਂ ਖਾਣੀ ਰੋਟੀ ਅਸੀਂ ਵਿਸ਼ਨੂੰ ਨੂੰ ਮਾਰਨਾ ਹੈ ਤੇ ਫਿਰ ਆਪਾਂ ਮਰ ਜਾਵਾਂਗੇ ਰੁਕ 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 ਕੀ ਕਿਹਾ ਤੂੰ ਆਪਾਂ ਮਾਰਾਂਗੇ ਆਪਾਂ ਕੌਣ ਮਾਰੇਗਾ ਸਾਨੂੰ ਅਈਆ ਓ ਯੋ ਤੂੰ ਕੁਛ ਨਹੀਂ ਕਹੇਗਾ ਅਰੇ ਇਹ ਤਾਂ ਉਦੋਂ ਦਾ ਹੀ ਕਹਿ ਰਿਹਾ ਹੈ ਤੁਹਾਨੂੰ ਮਰਨਾ ਬਾਲ ਗਣੇਸ਼ ਮਾਰੇਂਗੇ ਅਤੇ ਤੁਸੀਂ ਲੋਕ ਇੰਨੀ ਜੀ ਗੱਲ ਵੀ ਨਹੀਂ ਸਮਝਦੇ ਬੇਚਾਰਾ ਕੱਦੇ ਗੱਲ ਫਾੜ ਫਾੜ ਕੇ ਕਹਿ ਰਿਹਾ ਹੈ ਕੀ ਕਹਿ ਰਿਹਾ ਕੌਣ ਮਾਰੇਗਾ ਮੈਨੂੰ ਕੌਣ ਸਾਨੂੰ ਕੋਈ ਨਹੀਂ ਮਾਰੇਗਾ ਆਈਆ ਓ ਜੇ ਇਹ ਹੋਰ ਕੁਛ ਬੋਲੇਗਾ ਤਾਂ ਆਪਾਂ ਜ਼ਰੂਰ ਮਰ ਜਾਵਾਂਗੇ ਇੱਕਦਮ ਚੁੱਪ ਕੋਈ ਨਹੀਂ ਮਾਰ ਸਕਦਾ ਸਾਨੂੰ ਵੇਖ ਬਹੁਤ ਹੋ ਗਿਆ ਤੁਹਾਡਾ ਨਾਟਕ ਤੇ ਹੁਣ ਕਿਸਨੇ ਵੀ ਇੱਕ ਹੋਰ ਵੀ ਸ਼ਬਦ ਕਿਹਾ ਤਾਂ ਵਿਸ਼ਨੂੰ ਤੋਂ ਪਹਿਲਾਂ ਮੈਂ ਉਹਨੂੰ ਮਾਰਾਂਗਾ ਤੈਨੂੰ ਬੋਲਣਾ ਜ਼ਰੂਰੀ ਸੀ ਇਹ ਬੱਗਮ ਕੀ ਬੋਲਿਆ ਇਹ ਬੋਲਾ ਉੱਥੇ ਵੇਖੋ ਨੰਦੀ ਤੇ ਮੋਸ਼ਕ ਆ ਰਹੀ ਹੈ ਆਓ ਨੰਦੀ ਆਓ ਮੋਸ਼ਕ ਖਾਣਾ ਖਾਓ ਫਿਰ ਬਾਲ ਗਣੇਸ਼ ਨੇ ਇਹਨਾਂ ਨੂੰ ਮਾਰਨਾ ਵੀ ਹੈ ਉਸ ਤੋਂ ਬਾਅਦ ਫਿਰ ਬਹੁਤ ਕੰਮ ਕਰਨਾ ਹੈ ਅਰੇ ਹਾਂ ਉਹ ਤਾਂ ਮੈਂ ਪੁੱਛਣਾ ਹੀ ਭੁੱਲ ਗਿਆ ਕੌਣ ਹੋ ਤੁਸੀਂ ਦੱਸ ਦੋ ਪਾ ਵਿਸ਼ਨੂੰ ਦੀ ਮਹਿਲ ਤੋਂ ਉਤਪੰਨ ਦੱਸਦਾ ਹਾਂ ਰੋ ਨਾ ਤੁਸੀਂ ਇਹਨੇ ਕਿਹਾ ਤੁਸੀਂ ਦੋਨੋਂ ਮਹਿਲ ਤੋਂ ਉਤਪੰਨ ਹੋਏ ਹੋ ਜੀ ਤੁਸੀਂ ਕਿੰਨੇ ਗੰਦੇ ਹੋ ਹੋਰ ਤੁਸੀਂ ਸਾਨੂੰ ਪਰੇਸ਼ਾਨ ਕਰਕੇ ਛੱਡੋਗੇ ਦੇਖੋ ਸਾਨੂੰ ਵਿਸ਼ਨੂੰ ਨੂੰ ਮਾਰਨ ਦੋ ਤੇ ਫਿਰ ਆਪਾਂ ਚੁੱਪ ਚਾਪ ਚਲੇ ਜਾਵਾਂਗੇ ਵਿਸ਼ਨੂੰ ਜੀ ਨੂੰ ਤੁਸੀਂ ਲੋਕੀ ਮਾਰ ਨਹੀਂ ਸਕਦੇ ਇਹਨੇ ਕਿਹਾ ਤਾਂ ਸੀ ਭੁੱਲ ਗਏ ਬਾਲ ਗਣੇਸ਼ ਉਸ ਤੋਂ ਪਹਿਲਾਂ ਹੀ ਤੁਹਾਨੂੰ ਮਾਰ ਦੇਣਗੇ ਸੱਚੀ ਚ ਸਾਨੂੰ ਮਾਰ ਦੇ ਤਾਂ ਕਿ ਇਹਦੀ ਆਖਰ ਦਾ ਛੁਟਕਾਰਾ ਮਿਲੇਗਾ ਕੀ ਹੋਇਆ ਇਹਨੇ ਕਿਹਾ ਉੱਪਰ ਵੇਖ ਮੇਰੇ ਭਕਤ ਜਦ ਵੀ ਮੇਰੇ ਤੋਂ ਕੁਝ ਦਿਲ ਤੋਂ ਮੰਗਦੇ ਨੇ ਤਾਂ ਫਿਰ ਮੈਂ ਉਹਨਾਂ ਨੂੰ ਦੇ ਦਿੰਦਾ ਹਾਂ ਬਸ ਸਿਰਫ ਸ਼ਰਧਾ ਸੱਚੀ ਹੋਣੀ ਚਾਹੀਦੀ ਹੈ ਤੁਸੀਂ ਦੋਨਾਂ ਨੇ ਸੱਚੀ ਸ਼ਰਧਾ ਨਾਲ ਮੰਗਿਆ ਹੈ ਤੇ ਫਿਰ ਮੈਂ ਤੁਹਾਡੀ ਇੱਛਾ ਹੁਣ ਜ਼ਰੂਰ ਹੀ ਪੂਰੀ ਕਰਾਂਗਾ ਤਥਾਸਤੂ ਸਾਨੂੰ ਕੋਈ ਨਹੀਂ ਹਰਾ ਸਕਦਾ ਕੋਈ ਨਹੀਂ Yeah.
शस्त्रम वस्त्रम परिहार आदि विजय चंगा दिख रहे गुस्सा आ गया लगता है गम, रुक जा ओ नंदी नु गुस्सा दिवा रहा है तेनु पता है ना अगर उसनु गुस्सा आ गया ता शांत हो जा नंदी शांत आज बहुत मजा आया चलो हुन नहांदे हां परंतु प्रभु तालाब दा पानी ठंडा होगा ना ता की होया ठंडे पानी विच ता होर भी मजा आवेगा परंतु मैं ता एकदम साफ हां आया मजा अगम बिल्कुल सही हुण ता मूषक महाराज नु नाणा ही पवेगा या प्रभु चलो ना मेनू बहुत भूख लगी है माता दे हाथ दे लड्डू खावांगे चलो ना ओ हां हां मुशक असि सारे आ रहे हैं तू एना उतावला क्यों होई जाना है प्रभु मुशक नु तैरना नहीं आंदा ना ताई इधरों निकलन दी कोशिश कर रहा है प्रभु मत्स्यासुर Yay!
ਸੱਸੋਸ ਇਹ ਕੈਲਾਸ਼ ਪਰਬਤ ਦੀ ਪਵਿੱਤਰ ਨਦੀ ਹੈ। ਇਸ ਨੂੰ ਦੂਸ਼ਿਤ ਕਰਕੇ ਤੂੰ ਘੋਰ ਅਪਰਾਧ ਕੀਤਾ ਹੈ। ਤੂੰ ਇਸੇ ਸਮੇਂ ਇੱਥੋਂ ਚਲਿਆ ਜਾ, ਨਹੀਂ ਤਾਂ ਇਸ ਦਾ ਨਤੀਜਾ ਬਹੁਤ ਬੁਰਾ ਹੋਵੇਗਾ। ਬਾਲਕ, ਸ਼ਾਇਦ ਤੈਨੂੰ ਪਤਾ ਨਹੀਂ ਹੈ ਕਿ ਮੇਰੇ ਚ ਕਿੰਨੀ ਅਸੀਮ ਸ਼ਕਤੀ ਹੈ। ਮੈਂ ਤੈਨੂੰ ਇੱਕ ਪਲ ਚ ਹੀ ਮਾਰ ਸਕਦਾ। ਮੈਂ ਇਧਰੋਂ ਜਾਣ ਲਈ ਨਹੀਂ ਬਲਕਿ ਕੈਲਾਸ਼ ਤੇ ਰਾਜ ਕਰਨ ਲਈ ਆਇਆ ਹਾਂ। ਤੂੰ ਇਸ ਨਦੀ ਚ ਜੇ ਨਾ ਆਂਦਾ ਤੇ ਹਜੇ ਤੱਕ ਮੈਂ ਸ਼ਿਵ ਜੀ ਤੇ ਬਾਕੀ ਸਭ ਨੂੰ ਬੰਦੀ ਬਣਾ ਕੇ ਕੈਲਾਸ਼ ਤੇ ਰਾਜ ਕਰ ਰਿਹਾ ਹੁੰਦਾ। ਨਿਆਣੇ, ਤੂੰ ਕਿਉਂ ਇੰਨਾ ਗੁੱਸਾ ਹੋ ਰਿਹਾ ਹੈ? ਤੂੰ ਕੌਣ ਹੈ? ਮੈਂ ਹਾਂ ਬਾਲ ਗਣੇਸ਼। ਪ੍ਰਭੂ, ਤੁਸੀਂ ਕਿੱਥੇ ਹੋ? ਮੈਂ ਆ ਰਿਹਾ ਤੁਹਾਨੂੰ ਲੱਭਣ ਲਈ। ਮੁਸ਼ਕ, ਤੁਹਾਡੇ ਜਿੱਦਾਂ ਬਿੱਤਰ ਤੇ ਬਾਲ ਗਣੇਸ਼ ਦੇ ਖਾਸ ਚਹਿਤੇ ਨੂੰ ਸ਼ਤ ਸ਼ਤ ਪ੍ਰਣਾਮ। ਇਹ ਜਾਣਦੇ ਹੋਏ ਕਿ ਤੁਹਾਨੂੰ ਤੈਰਨਾ ਨਹੀਂ ਆਉਂਦਾ, ਤਾਂ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਤੁਸੀਂ ਪਾਣੀ 'ਚ ਛਲਾਂਗ ਲਾਤੀ। ਚਿੰਤਾ ਨਾ ਕਰ ਮੁਸ਼ਕ। ਪਰੰਤੂ ਮਾਂ, ਤੁਸੀਂ ਉਹਨੂੰ ਨਹੀਂ ਵੇਖਿਆ? ਉਹ ਰਾਕਸ਼ਸ ਬੜਾ ਹੀ ਵੱਡਾ ਤੇ ਬਹੁਤ ਤਾਕਤਵਰ ਸੀ। ਅੱਛਾ, ਤਾਂ ਕੀ ਸਾਡਾ ਗਣੇਸ਼ ਘੱਟ ਏ? ਉਹ ਵੀ ਤਾਂ ਸ਼ਕਤੀਸ਼ਾਲੀ ਏ। ਇੰਨੇ ਸਮੇਂ ਤੱਕ ਪਾਣੀ ਵਿੱਚ ਕੀ ਕਰ ਰਿਹਾ ਸੀ? ਮੈਂ ਤਾਂ ਠੰਡੇ ਪਾਣੀ ਦਾ ਮਜ਼ਾ ਲੈ ਰਿਹਾ ਸੀ। ਬਾਲ ਗਣੇਸ਼ ਮਾਂ, ਤੁਸੀਂ ਮੈਨੂੰ ਮੋਦਕ ਖੋਣ ਲਈ ਬੁਲਾਇਆ ਹੈ ਨਾ? ਮੋਦਕ ਖੋਣ ਲਈ ਨਹੀਂ, ਕੰਮ ਲਈ ਬੁਲਾਇਆ ਹੈ। ਆ ਲੈ ਇਹ ਸਮਾਨ ਆਪਣੇ ਪਿਤਾ ਜੀ ਦੇ ਕੋਲ ਜਾ ਕੇ ਰੱਖ ਦੇ।
पर माँ इस समय तो पिता जी कैलाश ते ने, उथे जावांगा तो मेरा खेल रुक जावेगा। बाल गणेश, इस समय तेरे पिता ध्यान कर रहे ने, की तेनु चंगा लगेगा जे ध्यान तो उठन तो बाद ओना नु स्नान करन लई फुल्लां दी सुगंध अते अंगोछा ना मिलिया ता? तुसी ठीक कह रहे हो माँ, पहला माता पिता दी सेवा, उस तो बाद काम दूजा। चलो मूशक महाराज कैलाश चलिए। होर तेज मूशक महाराज, होर तेज। ओ रुक भी जाओ मूशक जी, असी कैलाश पहुंच गए हाँ। कौन है? है? तू ए फट अते ए मैनू दे। प्रभु बाल गणेश, प्रभु तुहानू एदा लुड़कान दी हिम्मत किन्ने कीती? दसो मैनू, मैं ओदा सिर फोड़ दूंगा। ए सब तू ही कीता ए नंदी महाराज। मैं मैं किवें? ए अपराध ता तुहाडे तो ही होया ए नंदी महाराज। चलो हुण बिना टाइम खराब कीते अपना वचन पूरा करो, तुसी अपना सिर फोड़ो। जेकर ए अपराध मैं कीता है ता मैनू दंड अवश्य मिलना चाहिदा है। मैं हुणे उस चट्टान ते अपना सिर फोड़ लेंदा हां। ओ रुक नंदी महाराज, उस चट्टान दी जगह जे तू उस दरख्त ते भी टक्कर मार देगा ता भी तेरा वचन रह जाएगा। जो आज्ञा प्रभु जी। अगम सही कहा तू, ए ता सानू मार ही देवेगा। अरे कोई एनु रोको, नंदी रुक जाओ। नहीं कहो मूशक महाराज, इस शरारत विच मजा आया कि नहीं? बिल्कुल आया प्रभु। नंदी एह समान तो छेती पिताजी को ले जाके रख दे। प्रणाम मुनिवर। प्रणाम मुनिवर। आयुष्मान भवा, प्रभु बाल गणेश, असी महादेव नाल मिला रहे हैं। पिताजी ता इस समय ध्यान मगन ने मुनिवर। ता उन्होंने जगा दियो बाल गणेश, सानू उस नाल मिलना बहुत जरूरी है। की मैं थाडी आवश्यकता दा कारण जान सकदा हां मुनिवर? रुक जा दुष्ट पापी, हुण तेरी मौत दा वेला आ गया है। और ऋषि, मेरे
ਤੋਂ ਲੜਨ ਦੀ ਹਿੰਮਤ ਲਈ ਤੇਰੀ ਮੈਂ ਤਾਰੀਫ ਕਰਦਾ ਹਾਂ। ਇਸ ਲਈ ਤੈਨੂੰ ਮੈਂ ਛੱਡ ਰਿਹਾ ਹਾਂ, ਲੇਕਿਨ ਇਹ ਜੀਵਨ ਦਾਨ ਸਿਰਫ ਕੱਲ ਤੱਕ ਦਾ ਹੈ। ਕੱਲ ਮੈਂ ਤੂੰ ਸਭ ਨੂੰ ਮਾਰ ਕੇ ਖਾ ਜਾਵਾਂਗਾ। ਜੇ ਅਸੀਂ ਸਮਾਂ ਰਹਿੰਦੇ ਸਿੰਧੂ ਅਸੁਰ ਨੂੰ ਨਾ ਰੋਕਾ ਬਾਲ ਗਣੇਸ਼, ਤਾਂ ਉਹ ਸਾਰੀ ਮਨੁੱਖਤਾ ਲਈ ਕਾਲ ਬਣ ਜਾਵੇਗਾ। ਮੇਰੇ ਖਿਆਲ ਨਾਲ ਇੰਨੇ ਛੋਟੇ ਜਿਹੇ ਕੰਮ ਵਾਸਤੇ ਤੁਹਾਨੂੰ ਪਿਤਾ ਜੀ ਦਾ ਧਿਆਨ ਭੰਗ ਕਰਨ ਦੀ ਲੋੜ ਨਹੀਂ ਹੈ ਮੁਨੀਵਰ। ਤੁਹਾਡੇ ਦੁਸ਼ਟ ਸਿੰਧੂਰਾ ਸੁਰ ਨੂੰ ਤਾਂ ਮੈਂ ਹੀ ਦੇਖ ਲੈਂਦਾ ਹਾਂ ਮੁਨੀਵਰ। ਪਰ ਪ੍ਰਭੂ, ਤੁਸੀਂ ਤਾਂ ਹਲੇ ਬੱਚੇ ਹੋ ਤੇ ਉਹ ਸਰੀਰ ਦੇ ਅਨੁਪਾਤ ਨਾਲ ਬਾਲ ਦੀ ਤੁਲਨਾ ਨਾ ਕਰੋ ਮੁਨੀਵਰ। ਕੀੜੀ ਛੋਟੀ ਹੁੰਦੀ ਏ, ਪਰ ਉਹ ਹਾਥੀ ਦੀ ਸੁੰਡ ਵਿੱਚ ਵੜ ਕੇ ਉਸ ਨੂੰ ਪਛਾੜਨ ਦੀ ਸ਼ਕਤੀ ਰੱਖਦੀ ਏ। ਕੀ ਤੁਸੀਂ ਸਾਰੇ ਤਿਆਰ ਹੋ? ਜੀ ਪ੍ਰਭੂ, ਜੀ ਪ੍ਰਭੂ, ਜੀ ਪ੍ਰਭੂ। ਚਲੋ। ਫਿਰ ਤੂੰ ਇਹ ਗਲਤੀ ਨਾ ਕਰੀ। ਨਿਰਦੋਸ਼ ਪ੍ਰਾਣੀਆਂ ਅਤੇ ਰਿਸ਼ੀ ਮੁਨੀਆਂ ਨੂੰ ਮਾਰ ਕੇ ਆਪਣੇ ਆਪ ਨੂੰ ਸ਼ੂਰਵੀਰ ਸਮਝਣ ਵਾਲੇ ਸਿੰਧੂਰਾਸੁਰ, ਮੈਂ ਤੈਨੂੰ ਲੜਨ ਲਈ ਲਲਕਾਰਦਾ ਹਾਂ। ਬਾਹਰ ਆ ਸਿੰਧੂਰਾਸੁਰ। ਕਿਹਦੀ ਮੌਤ ਆਈ ਹੈ ਜਿਹੜਾ ਮੇਰੇ ਸਾਹਮਣੇ ਆ ਕੇ ਮੈਨੂੰ ਲਲਕਾਰ ਰਿਹਾ ਹੈ? ਹਿੰਮਤ ਹੈ ਤਾਂ ਬਾਹਰ ਆ ਸਿੰਧੂਰਾਸੁਰ। ਕਿਸ ਦੀ ਮੌਤ ਆਈ ਹੈ ਜਿਹੜਾ ਮੈਨੂੰ ਲਲਕਾਰ ਰਿਹਾ ਹੈ? ਸਾਹਮਣੇ ਹੀ ਤਾਂ ਖੜਾ ਹਾਂ ਸਿੰਧੂਰਾਸੁਰ, ਥੱਲੇ ਤਾਂ ਦੇਖ। ਤੂੰ ਮੈਨੂੰ ਮਾਰੇਗਾ ਬਾਲਕ? ਨਹੀਂ ਸਿੰਧੂਰਾਸੁਰ, ਮੈਂ ਤੈਨੂੰ ਨਹੀਂ ਮਾਰਾਂਗਾ, ਬਲਕਿ ਤੇਰਾ ਹੰਕਾਰ ਤੈਨੂੰ ਮਾਰੇਗਾ। ਲੱਗਦਾ ਹੈ ਇਸ ਰਾਕਸ਼ਸ ਦੀ ਬੁੱਧੀ ਭ੍ਰਸ਼ਟ ਹੋ ਗਈ ਹੈ। ਪਰ ਤੁਹਾਨੂੰ ਅਜਿਹਾ ਕਿਉਂ ਲੱਗਦਾ ਹੈ ਬ੍ਰਿੰਗੀ? ਕਿਉਂਕਿ ਮੇਰੇ ਕੋਲ ਬੁੱਧੀ ਹੈ ਜੋ ਤੇਰੇ ਕੋਲ ਨਹੀਂ ਹੈ। ਤੇਰਾ ਧੰਨਵਾਦ ਸਿੰਧੂਰਾਸੁਰ, ਤੇਰੇ ਇਸ ਹੱਸਣ ਦੀ ਕਲਾ ਨੇ ਮੇਰਾ ਭਰਪੂਰ ਮਨੋਰੰਜਨ ਕੀਤਾ ਏ। ਹਾਂ ਸਿੰਧੂਰਾਸੁਰ, ਜਿਹੜਾ ਮੌਤ ਦਾ ਦੂਜਾ ਨਾਂ ਹੈ ਉਹ ਤੈਨੂੰ ਮਨੋਰੰਜਨ ਦਾ ਸਾਧਨ ਲੱਗਦਾ ਹੈ? ਬਿਲਕੁਲ। ਹੁਣ ਗੱਲਾਂ ਵਿੱਚ ਸਮੇਂ ਨਾ ਬਰਬਾਦ ਕਰ ਸਿੰਧੂਰਾਸੁਰ, ਜੇ ਤੂੰ ਵਚਨ ਦਿੰਦਾ ਏ ਕਿ ਅੱਜ ਤੋਂ ਬਾਅਦ ਤੂੰ ਕਿਸੇ ਵੀ ਰਿਸ਼ੀ ਮੁਨੀ ਅਤੇ ਮਨੁੱਖਾਂ ਨੂੰ ਨਹੀਂ ਸਤਾਵੇਂਗਾ, ਤਾਂ ਮੈਂ ਮਹਾਦੇਵ ਪਾਰਵਤੀ ਪੁੱਤਰ ਬਾਲ ਗਣੇਸ਼ ਤੈਨੂੰ ਛੱਡ ਦੇਵਾਂਗਾ। ਤਾਂ ਤੂੰ ਹੈ ਮਹਾਦੇਵ ਪੁੱਤਰ ਬਾਲ ਗਣੇਸ਼? ਤਾਂ ਠੀਕ ਹੈ, ਮੈਂ ਫਾਲਤੂ ਵਿੱਚ ਸਮਾਂ ਬਰਬਾਦ ਨਹੀਂ ਕਰਦਾ, ਪਰ ਤੈਨੂੰ ਹੁਣੇ ਫੜ ਕੇ ਮਸਲ ਦਿੰਦਾ। ਮਸਲਣ ਦੀ ਇੱਛਾ ਪਾਲ ਰਿਹਾ ਏ, ਪਹਿਲਾਂ ਫੜ ਕੇ ਤਾਂ ਦਿਖਾ। ਹੁਣ ਦੇਖਦਾ ਹਾਂ ਤੂੰ ਕਿਵੇਂ ਬਚਦਾ ਹੈ ਬਾਲ ਗਣੇਸ਼। ਓਮ ਨਮਃ ਸ਼ਿਵਾਏ।
ਅਸੀਂ ਤੁਹਾਡੀ ਸ਼ਕਤੀ ਦੀ ਸ਼ੱਕ ਕੀਤਾ, ਸਾਨੂੰ ਮਾਫ ਕਰੋ ਪ੍ਰਭੂ ਬਾਲ ਗਣੇਸ਼। ਸ਼ੰਕਾ ਛੱਡੋ ਮੁਨੀਵਰ, ਤੁਹਾਡੇ ਚੱਕਰ ਵਿੱਚ ਮੈਂ ਅਤੇ ਨੰਦੀ ਜੀ ਪਿਤਾ ਜੀ ਨੂੰ ਅੰਗੋਛਾ ਅਤੇ ਫੁੱਲਾਂ ਦੀ ਸੁਗੰਧ ਦੇਣਾ ਭੁੱਲ ਗਏ। ਇਸ ਤੋਂ ਪਹਿਲਾਂ ਕਿ ਉਹ ਧਿਆਨ ਤੋਂ ਉੱਠਣ, ਮੈਨੂੰ ਇਹ ਦੋਵੇਂ ਚੀਜ਼ਾਂ ਉੱਥੇ ਰੱਖਣੀਆਂ ਪੈਣਗੀਆਂ। ਮੈਂ ਜਾ ਰਿਹਾ ਹਾਂ, ਪ੍ਰਣਾਮ। ਬਾਲ ਗਣੇਸ਼ ਦੀ ਜੈ। ਉੱਠ, ਪ੍ਰਭੂ ਉੱਥੇ ਉੱਤੇ ਵੇਖੋ, ਉੱਥੇ ਹੈ ਲੱਡੂ। ਇਹ ਤਾਂ ਬਹੁਤ ਉੱਚਾ ਹੈ। ਹੁਣ ਕੀ? ਮੈਂ ਤੁਹਾਡੇ ਉੱਤੇ ਜੜ ਕੇ ਕੋਸ਼ਿਸ਼ ਕਰ ਸਕਦਾ ਹਾਂ। ਆ ਜਾਓ। ਮੈਂ ਕੁਛ ਨਹੀਂ ਕੀਤਾ ਮਾਂ। ਇਹ ਮੋਦਕ ਤਾਂ ਉਸ ਮੋਸ਼ਕ ਰਾਜ ਨੇ ਸਿੱਟੇ ਹੈ, ਉਹੀ ਉੱਤੇ ਚੜਿਆ ਸੀ। ਮੇਰਾ ਤਾਂ ਵੇਖੋ ਹੱਥ ਵੀ ਨਹੀਂ ਪਹੁੰਚਦਾ ਉੱਥੇ ਤੱਕ ਤਾਂ। ਕਿੰਨਾ ਪਰੇਸ਼ਾਨ ਕਰਦੇ ਹੋ ਤੁਸੀਂ। ਦੋ ਤਾਂ ਮਿਲ ਹੀ ਗਏ। ਆ ਕੀ ਹੈ? ਕੀ ਕਰਾਂ ਮਾਂ, ਤੁਸੀਂ ਤਾਂ ਜਾਣਦੇ ਹੀ ਹੋ ਮੈਨੂੰ ਲੱਡੂ ਕਿੰਨੇ ਪਸੰਦ ਹੈ। ਅੱਛਾ ਸ਼ਰਾਰਤੀ। ਸ਼ੰਕਰ ਜੀ ਕਾ ਡਮਰੂ ਬਾਜੇ, ਪਾਰਵਤੀ ਕਾ ਨੰਦਨ ਨਾਚੇ। ਸ਼ੰਕਰ ਜੀ ਕਾ ਡਮਰੂ ਬਾਜੇ, ਪਾਰਵਤੀ ਕਾ ਨੰਦਨ ਨਾਚੇ। ਬਰਫੀ ਲੈ ਕੇ ਲਾਸ਼ ਸ਼ਿਖਰ ਪਰ, ਜੈ ਗਣੇਸ਼ ਕੀ ਧੂਮ। ਅਜੈ ਹੋ, ਅਜੈ ਹੋ, ਅਜੈ ਹੋ, ਅਜੈ ਹੋ, ਅਜੈ ਹੋ।
शंकर जी का डमरू बाजे, पार्वती का नंदन नाचे, बर्फीले कैलाश शिखर पर जय गणेश की धूम। मूषक गण सब भागे हैं सरपट, हो मन मोहक मन भावन नटकट, मूषक गण सब भागे हैं सरपट, विघ्न विनायक संकट मोचन, वक्र तुंड कजरारे लोचन, झूमे गाए बाल गणेश, भक्त जनों के कटे कलेश, इतना ज्यादा शोर, पार्वती आई उस ओर, डरकर माता उमा के आगे दुम दबाकर मूषक भागे, पर अपनी धुन में मस्त गजानन थिरक रहे हैं भूल के तन मन। गणेश अकी हो रहा है, शोर ना मचा, तेरे पिताजी जोग साधना विच लीन ने, उना दी साधना विच अड़िंगा ना पा। ठीक है माते। ते उना दी चीजां नू ना छेड़िया कर, उनां नू बहुत गुस्सा आ जांदा है। अलख निरंजन, अलख निरंजन। प्रणाम आचार्य। चिरंजीवी भव, मैं तेरे पिता श्री भोलेनाथ दे दर्शन करन आया हाँ। माफ कर दे ऋषिवर, ओ योग साधना चे लीन है, तुसी उना दे दर्शन नहीं कर सकते। मैं इनी दूर तो बहुत जरूरी काम करन आया हाँ। बाल गणेश, उना दे दर्शन करना बहुत जरूरी है। जे उन्हां दी साधना पंग हो जे ते ओह बहुत क्रोधित हो जांदे हन। तुसी फिर कदे आयो? तू अथिरी दा अपमान कर रहा है बालक, मैं भोलेनाथ दे दर्शन अवश्य करांगा। असंभव है मुनिवर। ओह नादान बालक, तू परशुराम दे क्रोध नू जानदा नहीं है। मैं तमक्या तो नहीं डरदा मुनिवर, वधिया तो यही होगा जे तुसी इत्थों दी चले जाओ। घोर अनर्थ, अज तक देवता च वी इन्ना साहस नहीं होया जेड़े मेरे मार्ग रुके। थोड़े अहंकार का सामना करने की हिम्मत है मेरे चे। आगे मत बढ़ो। Oh!
बहुत साहसी है ना बालक, तुम मेरा ए प्रहार सहन कर। प्रभु ये तो शिवजी का परशु है। बाल गणेश परशुराम क्षमा करो भोलेनाथ, क्षमा करो, क्रोध विच मेथों बहुत वड्डी गलती होगी। इन्ना गुस्सा, तुसी तपस्वी हो, इस करके वरदान मांगदे हो कि नदान बालकां ते प्रहार कर सको। क्षमा माते, मैनू क्षमा दान करो, क्षमा माते, क्षमा, मेथों बहुत वड्डी भुल होगी, क्षमा करो। सिर्फ तुहाडी माफी मंगण तो मेरे पुत दा दंद तां नहीं वापस जुड़ जाऊगा। वापस तो नहीं जुड़ेगा माते, पर टूटा हुआ दंद व्यर्थ भी नहीं जाएगा। बाल गणेश इस टूटे हुए दंद के नाल बहुत ही महान कार्य करेंगे माते, जिस दी प्रशंसा तीनों लोकां च होगी, अते ओ एक दंद के नाम तो भी जानी जाएंगे माते, अते इस एक दंद गणेश नू कोटि कोटि प्रणाम माते, कोटि कोटि प्रणाम। एक दंद बाल गणेश, एक दंद बाल गणेश, स्वाद ही आ गया, धन्यवाद नंदी जी। हाँ अगम, तुसी सही कहा, मूशक हुण तुसी आराम करो अते बाकी सारे काम सादे ते छाड़ दे हो। ए ता कमाल हो गया ही, ए ता मेरी जीवन दा सब तो घैंट दिन है। चाल पर ये धरती ता अचल है, जरूर कुछ गड़बड़े। ओह बेटा गणेश तू ठीक ता है ना, तैनू कुछ होया ता नहीं? नहीं होया माँ, असी सारे ठीक हाँ, पर ऐथे ता पचाल होना नामुमकिन है, ये किदा होया? बेटा तेरे पिताजी अते मैं ऐथे बैठे सी अते अचानक धरती हिलन लगी। प्रभु ने जदों ध्यान लगा के देखिया तब पता चलिया कि राक्षस राजा रावण कैलाश नू चुकन दी कोशिश कर रहा सी। जदों उना दे सब तो प्यारे भगत ने एह दुष्करम किता तां उसनू सबक सिखाउण लई प्रभु ने अपने अंगूठे तो कैलाश नू स्थिर कर दिता। अते हुण राक्षस राजा रावण दा की होवेगा? नमः शिवाय, ओम नमः शिवाय। कृपा कर दो भोलेनाथ, मेरे अहंकार दी वजह तो तुसी मेरे ते नाराज हो गए। रावण तेनू अपने अहंकार दा त्याग करना पौगा, पर तेरे विच मेरे लिए भगती देख के मैं प्रसन्न होया ते मैं तेनू माफ करदा हां। भोलेनाथ मैं ए सब सिर्फ तुहाडे दर्शन करन लई कीता है। बोल तेरी की इच्छा है? भोलेनाथ मैं बस तुहाडी तरह ही शक्तिशाली होना चाहुंदा। सच्चे भगत कदे भी भगवान दे घर तो कदे खाली हाथ नहीं मुड़दे, तथास्तु। हाले राक्षस राजा रावण, अज मैं अपनी सारी शक्ति दा स्रोत तेनू देंदा हां, लेकिन एक शर्त है। शर्त?
ਕਿੱਦਾਂ ਦੀ ਸ਼ਰਤ ਭੋਲੇਨਾਥ? ਇੱਕ ਵਾਰੀ ਜੇ ਤੂੰ ਆਤਮ ਲਿੰਗ ਚੱਕ ਲਿੱਤਾ ਤਾਂ ਚਾਹੇ ਕੁਛ ਵੀ ਹੋ ਜੇ ਤੂੰ ਉਹਨੂੰ ਨੀਚੇ ਨਹੀਂ ਰੱਖ ਸਕਦਾ। ਜਦੋਂ ਤੱਕ ਤੂੰ ਆਪਣੇ ਅੰਤਿਮ ਸਥਾਨ ਤੱਕ ਨਹੀਂ ਪਹੁੰਚਦਾ ਤੇ ਜੇ ਤੂੰ ਆਤਮ ਲਿੰਗ ਨੂੰ ਥੱਲੇ ਰੱਖ ਦਿੱਤਾ ਤਾਂ ਉਸ ਨੂੰ ਦੁਬਾਰਾ ਚੱਕਣਾ ਔਖਾ ਹੋ ਜੂਗਾ ਰਾਜਾ ਰਾਵਣ। ਆਤਮ ਲਿੰਗ ਉੱਥੇ ਹੀ ਸਥਾਪਿਤ ਹੋ ਜੂਗਾ ਤੇ ਤੂੰ ਉਹਦੀ ਸ਼ਕਤੀਆਂ ਦਾ ਉਪਯੋਗ ਵੀ ਹਮੇਸ਼ਾ ਦੇ ਲਈ ਖੋ ਦੇਗਾ। ਜੈ ਸ਼ਿਵ ਸ਼ੰਕਰ, ਤੁਸੀਂ ਮੇਰੀ ਇੱਛਾ ਪੂਰੀ ਕਰਕੇ ਮੇਰੀ ਭਗਤੀ ਨੂੰ ਹੋਰ ਵੀ ਗਹਿਰਾ ਕਰ ਦਿੱਤਾ ਹੈ। ਹੁਣ ਜਦੋਂ ਰਾਵਣ ਨੇ ਆਤਮਾ ਲਿੰਗ ਦੀ ਪ੍ਰਾਪਤੀ ਕਰ ਲਈ ਹੈ ਤਾਂ ਉਸ ਨੂੰ ਹਰਾਉਣਾ ਅਸੰਭਵ ਹੋਵੇਗਾ। ਸਹੀ ਕਿਹਾ ਆਨੰਦੀ, ਸਾਨੂੰ ਕੁਛ ਤਾਂ ਕਰਨਾ ਹੀ ਪੈਣਾ। ਪ੍ਰਭੂ, ਪਰ ਉਹ ਤਾਂ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ। ਹਾਂ ਗਮ, ਸਹੀ ਕਿਹਾ, ਅਤੇ ਉਹ ਬਹੁਤ ਵਿਦਵਾਨ ਵੀ ਹੈ। ਤੁਸੀਂ ਸਾਰੇ ਠੀਕ ਕਹਿ ਰਹੇ ਹੋ, ਸਾਨੂੰ ਇੱਕ ਯੋਜਨਾ ਦੀ ਲੋੜ ਹੈ। ਪ੍ਰਭੂ, ਹੁਣ ਤੱਕ ਤਾਂ ਉਹ ਕਾਫੀ ਦੂਰ ਪੁੱਜ ਗਏ ਹੋਣੇ, ਤਾਂ ਸਾਨੂੰ ਛੇਤੀ ਨਿਕਲਣਾ ਹੋਵੇਗਾ। ਚਲੀਏ, ਚਲੋ। ਹੁਣ ਤੇ ਮੇਰੇ ਕੋਲ ਆਤਮ ਲਿੰਗ ਹੈ, ਜੇਕਰ ਮੈਂ ਇਹਦੀ ਸਵੇਰੇ ਸ਼ਾਮ ਪੂਜਾ ਕਰਾਂ ਤੇ ਮੈਂ ਹੋਰ ਵੀ ਸ਼ਕਤੀਸ਼ਾਲੀ ਬਣ ਸਕਦਾ ਹਾਂ ਤੇ ਇਸ ਦੁਨੀਆ ਦੇ ਤਿੰਨੋਂ ਲੋਕਾਂ 'ਚ ਰਾਜ ਕਰ ਸਕਦਾ ਹਾਂ। ਸਾਨੂੰ ਕੁਝ ਵੀ ਕਰਕੇ ਰਾਵਣ ਨੂੰ ਰੋਕਣਾ ਹੋਵੇਗਾ, ਨਹੀਂ ਤਾਂ ਅਨਰਥ ਹੋ ਜਾਵੇਗਾ। ਕੀ ਚੱਲ ਰਿਹਾ ਹੈ? ਪ੍ਰਭੂ, ਸਾਡੇ ਕੋਲ ਦੋ ਤਰੀਕੇ ਨੇ। ਅੱਛਾ, ਦੱਸੋ। ਅਸੀਂ ਇੱਕ ਵੱਡੀ ਗੁਲੇਲ ਬਣਾਵਾਂਗੇ ਅਤੇ ਉਸ ਨਾਲ ਬਹੁਤ ਸਾਰੇ ਨਾਰੀਅਲ ਦਾ ਪ੍ਰਹਾਰ ਕਰਾਂਗੇ। ਹੱਥਾਂ 'ਚ ਨਾਰੀਅਲ ਰਾਵਣ ਜੀ ਰੋੜਗੇ ਅਤੇ ਆਤਮਾ ਲਿੰਗ ਦਰਦ ਦੇ ਕਾਰਨ ਉਹਨਾਂ ਦੇ ਹੱਥੋਂ ਡਿੱਗ ਜਾਵੇਗਾ। ਪ੍ਰਭੂ, ਸਾਡੀ ਯੋਜਨਾ ਇਸ ਤੋਂ ਚੰਗੀ ਹੈ। ਅਸੀਂ ਇੱਕ ਵੱਡਾ ਜਿਹਾ ਖੱਡਾ ਖੋਦਾਂਗੇ ਤੇ ਉਹਨੂੰ ਪੱਤਿਆਂ ਨਾਲ ਢੱਕ ਦੇਵਾਂਗੇ। ਰਾਵਣ ਜੀ ਜਦੋਂ ਖੱਡੇ ਵਿੱਚ ਪੈਰ ਰੱਖਣਗੇ ਤਾਂ ਦਮ ਕਰਕੇ ਵਿੱਚ ਡਿੱਗ ਜਾਣਗੇ ਤੇ ਫਿਰ ਆਤਮਾ ਲਿੰਗ ਵੀ ਡਿੱਗ ਜਾਊਗਾ। ਇਹ ਯੋਜਨਾ ਤਾਂ... ਪ੍ਰਭੂ, ਤੁਸੀਂ ਚਿੰਤਾ ਨਾ ਕਰੋ, ਸਾਡੀ ਯੋਜਨਾ ਤੋਂ ਅਸੀਂ ਜ਼ਰੂਰ ਜਿੱਤਾਂਗੇ। ਹੁਣ ਮੇਰੇ ਕੋਲ ਇੱਕ ਹੀ ਉਪਾਅ ਹੈ। ਓਹੋ, ਸ਼ਾਮ ਪੈ ਗਈ ਹੈ ਤੇ ਸੰਧਿਆ ਵੰਦਨ ਦਾ ਸਮੇਂ ਵੀ ਹੋ ਚੁੱਕਿਆ ਹੈ, ਪਰ ਉਸਦੇ ਲਈ ਤਾਂ ਆਤਮ ਲਿੰਗਨ ਨੂੰ ਨੀਚੇ ਰੱਖਣਾ ਪਏਗਾ। ਨਹੀਂ ਨਹੀਂ, ਜੇ ਇਸ ਨੂੰ ਨੀਚੇ ਰੱਖਤਾ ਤਾਂ ਸਭ ਗੜਬੜ ਹੋ ਜਾਏਗਾ। ਹੁਣ ਕੀ ਕਰਾਂ? ਸੁਣੋ ਬਾਲਕ, ਮੇਰੀ ਸੰਧਿਆ ਵੰਦਨ ਦਾ ਸਮੇਂ ਹੋ ਗਿਆ ਹੈ, ਇਸ ਲਈ ਕੁਛ ਸਮੇਂ ਲਈ ਇਸ ਆਤਮ ਲਿੰਗਨ ਨੂੰ ਤੁਸੀਂ ਪਕੜੋ। ਮੈਂ ਤੁਰੰਤ ਸੰਧਿਆ ਵੰਦਨ ਕਰਕੇ ਵਾਪਸ ਆ ਰਿਹਾ। ਵਾਪਸ ਆ ਕੇ ਮੈਂ ਬਹੁਤ ਸਾਰੇ ਫੁਹਾਰ ਵੀ ਦਵਾਂਗਾ। ਸ਼੍ਰੀਮਾਨ, ਮੈਂ ਸੂਰਜ ਢਲਣ ਤੋਂ ਪਹਿਲਾਂ ਘਰੇ ਪੁੱਜਣਾ ਹੈ, ਪਰ ਤੁਹਾਡੀ ਭਗਤੀ ਦੇਖ ਕੇ ਮੈਂ ਤੁਹਾਨੂੰ ਨਾ ਨਹੀਂ ਕਹਿ ਸਕਦਾ। ਧੰਨਵਾਦ ਬਾਲਕ, ਪਰ ਚੇਤੇ ਰਹੇ, ਇਹਨੂੰ ਕਿਸੇ ਵੀ ਹਾਲਤ 'ਚ ਨੀਚੇ ਨਹੀਂ ਰੱਖਣਾ। ਪਰ ਇਹ ਕਾਫੀ ਭਾਰੀ ਹੈ, ਜੇ ਮੈਂ ਇਸਨੂੰ ਲੰਬੇ ਸਮੇਂ ਤੱਕ ਫੜ ਨਾ ਸਕਿਆ ਤਾਂ ਮੇਰੇ ਕੋਲ ਇੱਕ ਤਰਕੀਬ ਹੈ। ਮੈਂ ਤੁਹਾਨੂੰ ਤਿੰਨ ਵਾਰ ਬੁਲਾਉਣ ਦੀ ਕੋਸ਼ਿਸ਼ ਕਰਾਂਗਾ, ਜੇ ਤੁਸੀਂ ਨਹੀਂ ਆ ਸਕੇ ਤਾਂ ਮੈਨੂੰ ਇਸ ਸ਼ਿਵਲਿੰਗ ਨੂੰ ਥੱਲੇ ਰੱਖਣਾ ਪਵੇਗਾ। ਠੀਕ ਹੈ, ਮੈਂ ਤੇਰੀ ਗੱਲ ਮੰਨਦਾ। ਸ਼੍ਰੀਮਾਨ, ਇਹ ਬਹੁਤ ਭਾਰੀ ਹੈ, ਕਿਰਪਾ ਕਰਕੇ ਛੇਤੀ ਕਰੋ। ਸ਼੍ਰੀਮਾਨ, ਇਹ ਬਹੁਤ ਜ਼ਿਆਦਾ ਭਾਰੀ ਹੈ, ਮੈਂ ਇਸਨੂੰ ਨਹੀਂ ਫੜ ਸਕਦਾ, ਮੈਨੂੰ ਇਸਨੂੰ ਥੱਲੇ ਰੱਖਣਾ ਹੀ ਪਵੇਗਾ। ਤੂੰ ਕੌਣ ਹੈ ਬਾਲਕ? ਮੈਂ ਹਾਂ ਸ਼ਿਵ ਪੁੱਤਰ ਬਾਲ ਗਣੇਸ਼। ਕੀ ਤੁਸੀਂ ਮੇਰੇ ਤੋਂ ਮੇਰਾ ਵਰਦਾਨ ਛਿਨਣ ਆਏ ਹੋ? ਹਾਂ, ਤਾਂ ਕਿ ਤੁਸੀਂ ਇਸ ਦਾ ਦੁਰਉਪਯੋਗ ਨਾ ਕਰ ਸਕੋ। ਰਾਵਣ, ਰਾਕਸ਼ਸਾਂ ਦਾ ਰਾਜਾ ਹਾਂ ਮੈਂ, ਰਾਵਣ,
देवता भी डरदे ने मेरे तो, मेरे तो टक्कर लैण दी कोई सोच भी नहीं सकदा। ए तू एक छोटा जा न्याणा मेरे तो टक्कर लैण दी सोच रही है, मेरा वरदान छिनना चाहता है तू? हाँ क्यों नंदी मुशक, असी यही करन वाले सी ना। बाल गणेश तू जानदा नहीं मैं किन्ना शक्तिशाली हाँ, ना शस्त्र तो ना विद्या तो मेनू कोई नहीं हरा सकता, तू भी नहीं। ओ ब्रिंगी तेनु की लगदा है मैं इन्हां नू हरा पावांगा? हाँ शायद या शायद नहीं, प्रभु तुसी इन्हां नू चुनौती दवो ते पता चल जूगा कौन जित्या कौन हारिया। मेनू चुनौती स्वीकार है, बल्कि मैं तो चाहना कि तू मेरे तो हारे, मेरी अंतर तो यही इच्छा है कि तू मेरे तो हारे। अरे की होया रावण जी, तू सीधा किन्ने मूर्ख ने हैं सब। राक्षस राजा रावण, मेरे भगत जदों भी दिल तो कुछ मांगदे हन तां मैं उन्हां नूं उह दे दिंदा हां, बस शरदा सच्ची होनी चाहीदी है उन्हां दी। तुसी सच्ची शरदा तो मंगया है तां मैं तुहाडी इच्छा जरूर पूरी करांगा, तथास्तु। मेरी चुनौती है कि जेकर तुसी केवल मेरे एक पैर नू इस धरती तो हटा सके ता मैं थानू आत्मलिंग मोड़ दवांगा। एदे विच केड़ी वड्डी गल है, ए ते चुटकियां च हो जाएगा। योजना का मतलब समझ आया, प्रभु तुहाडी हार च भी जित है ते मेरी जित च भी हार है। बाल गणेश की जय, बाल गणेश की जय। ठहर जा बदमाश, सारे मोदक तू कल्ला नहीं खा सकदा। मैनू पता है माँ तुसे गुस्सा नहीं हो, क्योंकि माँ दा सुख बेटे दे पेट परंतो ही हुंदा है। किन्ना शरारती हो गया है मेरा गणेश। ए सारे मुंह लटका के क्यों बैठे हन? की होया दोस्तों, उदास क्यों बैठे हो? प्रभु असी पुराने खेड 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 के थक चुके हैं, कुछ नवा खेडना चाहते हैं, पर समझ नहीं लग रही कि की खेडिए। समस्या तो गंभीर है। वाह मिल गया नवा खेल, तुझे आसपास गिरे हुए फूल पत्ते चुक लियाओ छेती। जो आ गया गणेश जी। इसनों गेंद कहंदे हन, बाल श्री कृष्ण इसे तरह दी गेंद नाल खेडदे सन। अज असी खेडांगे, मैं इसनों उछालांगा ते तुसी इसनों फड़ियो, जो इसनों फड़ेगा ओह इसनों दोबारा उछाल देवेगा, समझे? समझ गए। समझ गए। समझ गए। ता एक ही गेंद हवा च। हां
ਇਹ ਖੇਡ ਤਾਂ ਬੜਾ ਮਜ਼ੇਦਾਰ ਹੈ। ਹੁਣ ਦੇਖਦਾ ਹਾਂ ਕਿਹੜਾ ਫੜੂਗਾ ਮੇਰੀ ਸੁੱਟੀ ਹੋਈ ਗੇਂਦ ਨੂੰ। ਗੇਂਦ ਤਾਂ ਬੜੀ ਵੱਡੀ ਹੋ ਗਈ ਹੈ। ਕਿਹੋ ਜਿਹਾ ਘੋਰ ਅਨਰਥ ਕਰਤਾ ਮੈਂ, ਮੈਨੂੰ ਜੀਣ ਦਾ ਕੋਈ ਹੱਕ ਨਹੀਂ। ਇਹ ਮੇਰੇ ਬੇਟੀ ਹੈ। ਪ੍ਰਭੂ ਉਹ ਦੇਖੋ ਰਿਸ਼ੀ ਮਨੀ। ਰਿਸ਼ੀ ਤੁਸੀਂ, ਤੁਹਾਡੇ ਦਰਸ਼ਨ ਕਰਕੇ ਮੈਂ ਧੰਨ ਹੋ ਗਿਆ। ਰਿਸ਼ੀਵਰ ਤੁਸੀਂ ਜਾਣ ਬੁੱਝ ਕੇ ਮੌਤ ਦੇ ਸਾਹਮਣੇ ਕਿਉਂ ਖੜੇ ਸੀ? ਮੈਂ ਪਾਪੀ ਹਾਂ ਪ੍ਰਭੂ, ਮੇਰੇ ਨਾਲ ਏਦਾਂ ਹੋਣਾ ਹੀ ਸਹੀ ਹੈ। ਮੈਂ ਪੂਰੀ ਗੱਲ ਸੁਣਨਾ ਚਾਹੁੰਦਾ ਹਾਂ ਰਿਸ਼ੀਵਰ। ਪ੍ਰਭੂ, ਭਗਵਾਨ ਸ਼ਿਵ ਦੀ ਪੂਜਾ ਕਰਨ ਲਈ ਮੈਨੂੰ ਸੋਨੇ ਚਾਂਦੀ ਦੀ ਲੋੜ ਸੀਗੀ, ਜਿਹਨੂੰ ਲੈਣ ਦੇ ਲਈ ਮੈਂ ਰਾਜੇ ਅਮੇ ਦੇ ਕੋਲ ਪਹੁੰਚਿਆ ਤੇ ਉੱਥੇ। ਮੈਂ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਾਂਗਾ ਰਿਸ਼ੀਵਰ, ਪਰ ਤੁਹਾਨੂੰ ਸ਼ਿਵ ਜੀ ਦੀ ਨਹੀਂ ਮੇਰੀ ਪੂਜਾ ਕਰਨੀ ਹੋਊਗੀ। ਮੈਨੂੰ ਆਪਣਾ ਰੱਬ ਸਮਝੋ। ਮਾਫ ਕਰੋ ਰਾਜਨ, ਮੈਂ ਏਦਾਂ ਕਰਕੇ ਆਪਣੇ ਸ਼ਿਵ ਦਾ ਅਪਮਾਨ ਨਹੀਂ ਕਰ ਸਕਦਾ। ਤੇ ਜਾ ਪਖੰਡੀ, ਆਪਣੇ ਸ਼ਿਵ ਤੋਂ ਹੀ ਸੋਨਾ ਚਾਂਦੀ ਮੰਗ, ਸਾਡੇ ਕੋਲ ਕੁਝ ਨਹੀਂ ਹੈ ਤੇਰੇ ਲਈ। ਰਾਜਾ ਅਮੇ ਦੇ ਉਹ ਬੋਲੇ ਸ਼ਬਦ ਮੈਨੂੰ ਅੰਦਰ ਹੀ ਅੰਦਰ ਖਾ ਰਹੇ ਨੇ। ਮੈਂ ਆਪਣੇ ਸ਼ਿਵ ਲਈ ਇਹੋ ਜਿਹੀਆਂ ਗੱਲਾਂ ਸੁਣ ਕਿਵੇਂ ਦਿੱਤੀਆਂ? ਮੇਰੇ ਮਹਾਦੇਵ ਦਾ ਅਪਮਾਨ ਮੈਂ ਛੱਡਾਂਗਾ ਨਹੀਂ ਉਸ ਰਾਜਾ ਨੂੰ। ਰਾਜਾ ਅਮੇ ਕੋਈ ਦੁਸ਼ਟ ਪਾਪੀ ਨਹੀਂ, ਉਹ ਹਲੇ ਹੰਕਾਰੀ ਹੋਇਆ ਬੈਠਾ ਹੈ। ਸਾਨੂੰ ਤਾਂ ਬਸ ਉਸਦੇ ਹੰਕਾਰ ਨੂੰ ਤੋੜਨ ਦੀ ਲੋੜ ਹੈ। ਤੁਸੀਂ ਚਿੰਤਾ ਨਾ ਕਰੋ ਰਿਸ਼ੀਵਰ, ਤੁਹਾਡੀ ਪੂਜਾ ਹੋਵੇਗੀ, ਉਹ ਵੀ ਰਾਜਾ ਅਮੇ ਦੇ ਹੱਥੋਂ। ਤੂੰ ਜਿੱਤ ਗਿਆ ਗਮ। ਜਿੱਦਾਂ ਕ੍ਰਿਸ਼ਨ ਭਗਵਾਨ ਨੇ ਗੇਂਦ ਨਾਲ ਖੇਡਦੇ ਹੋਏ ਕਾਲੀਆ ਨਾਗ ਨੂੰ ਮਾਰਿਆ ਸੀ, ਓਦਾਂ ਹੀ ਅਸੀਂ ਰਾਜਾ ਅਮੇ ਦੇ ਹੰਕਾਰ ਨੂੰ ਵੀ ਮਾਰਾਂਗੇ। ਹੁਣ ਕੀ ਕਰਨਾ ਹੈ? ਇਹ ਕਰਨਾ ਹੈ, ਬੋਲੋ ਅਲਕ ਨਿਰੰਜਨ। ਅਲਕ ਨਿਰੰਜਨ। ਮਹਾਮੰਤਰੀ, ਅੱਜ ਭਿਕਸ਼ਾ ਮੰਗਣ ਲਈ ਕੋਈ ਭਿਕਸ਼ੂ ਨਹੀਂ ਆਇਆ। ਅਲਕ ਨਿਰੰਜਨ, ਅਲਕ ਨਿਰੰਜਨ। ਤੁਸੀਂ ਮਹਾਨ ਹੋ ਰਾਜਨ, ਤੁਸੀਂ ਭਿਕਸ਼ਾ ਦੀ ਗੱਲ ਕੀਤੀ ਤੇ ਉੱਥੇ ਭਿਕਸ਼ੂਕ ਆ ਗਏ ਨੇ। ਬੋਲੋ ਰਿਸ਼ੀਵਰ, ਕੀ ਮੰਗਦੇ ਹੋ? ਰਿਸ਼ੀ ਮੁਨੀਆ ਦੇ ਆਣ ਤੇ ਪਹਿਲਾ ਸਵਾਗਤ ਹੁੰਦਾ ਹੈ ਰਾਜਨ, ਤੁਸੀਂ ਤਾਂ ਭਿਕਸ਼ਾ ਦੇਣ ਦੀ ਗੱਲ ਕਰਨ ਲੱਗੇ। ਬੇਕਾਰ ਦੀਆਂ ਗੱਲਾਂ ਨਾਲ ਸਮਾਂ ਬਰਬਾਦ ਨਾ ਕਰ ਰਿਸ਼ੀ, ਦੱਸੋ ਕੀ ਚਾਹੀਦਾ ਹੈ? ਸੁਣਿਆ ਹੈ ਰਾਜਨ, ਤੁਸੀਂ ਆਪਣੇ ਆਪ ਨੂੰ ਭਗਵਾਨ ਸਮਝਣ ਲੱਗੇ ਹੋ, ਆਪਣੀ ਪੂਜਾ ਕਰਵਾਉਣਾ ਚਾਹੁੰਦੇ ਹੋ। ਸਹੀ ਸੁਣਿਆ ਹੈ। ਅਸੀਂ ਤੁਹਾਡੀ ਪੂਜਾ ਕਰਨ ਲਈ ਤਿਆਰ ਹਾਂ ਰਾਜਨ, ਲੇਕਿਨ ਇੱਕ ਸ਼ਰਤ ਹੈ। ਕਿਹੋ ਜੀ ਸ਼ਰਤ? ਤੁਹਾਨੂੰ ਮੇਰੇ ਧਿਰ ਦੇ ਇੱਕ ਬਾਲ ਦੇ ਵਜਨ ਦੇ ਬਰਾਬਰ ਸੋਨਾ ਚਾਂਦੀ ਦੇਣਾ ਪਊਗਾ ਤੇ ਸਾਨੂੰ ਪੇਟ ਭਰ ਭੋਜਨ ਵੀ ਕਰਵਾਉਣਾ ਪਊਗਾ। ਦੱਸੋ ਸਵੀਕਾਰ ਹੈ? ਹੋ ਰਿਸ਼ੀ, ਮੰਗਣਾ ਹੀ ਸੀਗਾ ਤਾਂ ਕੁਛ ਇਹੋ ਜਿਹਾ ਮੰਗਦੇ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਂਦੀ। ਮਹਾਮੰਤਰੀ, ਦੋਨੇ ਸ਼ਰਤਾਂ ਪੂਰੀਆਂ ਕੀਤੀ ਜਾਣ। ਤਾਂ ਇੰਤਜ਼ਾਰ ਕਾਹਦਾ ਮਹਾਮੰਤਰੀ? ਸਿੱਕਾ ਪਾਓ ਤੇ ਬਾਲ ਦਾ ਵਜ਼ਨ ਕਰ ਦਿਓ। ਜੀ ਮਹਾਰਾਜ। ਕੀ ਤੁਹਾਨੂੰ ਮੋਦਕ ਬਣਾਉਣੇ ਆਉਂਦੇ ਨੇ? ਜੀ ਮਹਾਰਾਜ। ਤਾਂ ਬਣਾ ਕੇ ਲਿਆ ਪੁੱਤਰ। ਜੋ ਤੁਸੀਂ ਕਹੋ ਰਿਸ਼ੀ। ਮੈਨੂੰ ਤਾਂ ਗੁੜ ਦੇ ਲੱਡੂ ਖਾਣੇ ਨੇ। ਮੈਨੂੰ ਤਿਲ ਦੇ ਲੱਡੂ ਤੇ ਮੋਦਕ ਖਾਣੇ ਨੇ। ਮੇਰੇ ਅਤੇ ਇਹਦੇ ਲਈ ਭੁਜੀਆ ਅਤੇ ਆਲੂ ਦੀ ਸਬਜ਼ੀ ਲਿਆਓ, ਹਲੂਏ ਦੇ ਨਾਲ। ਮੇਰੇ ਲਈ ਉਹ ਸਭ ਲੈ ਕੇ ਆਓ ਜਿਹੜਾ ਸਭ ਨੇ ਮੰਗਵਾਇਆ। ਜੋ ਅੱਗੇ ਰਿਸ਼ੀਵਰ, ਵਾਧੂ ਖਾਣ ਨਾਲ ਪੇਟ ਖਰਾਬ ਹੋ ਜਾਂਦਾ ਹੈ ਨੰਦ ਰਿਸ਼ੀ। ਜਦ ਤੇਰਾ ਢਿੱਡ ਗੜਬੜ ਕਰੇ ਤਾਂ ਦੱਸ ਦੀ, ਵੈਦ ਨੂੰ ਬੁਲਾ ਲਾਂਗੇ। ਇਸ ਤੋਂ ਵੀ ਵੱਡਾ ਤਰਾਜੂ ਲੈ ਕੇ ਆਓ। ਪਤਾ ਨਹੀਂ ਇਹ ਕਿਹੜਾ ਰਿਸ਼ੀ ਹੈ, ਕਿੰਨਾ ਖਾਂਦਾ ਹੈ, ਅੱਜ ਤਾਂ ਮਾੜਾ ਫਸਾ। ਰਾਜਕੋਸ਼ ਖਤਮ ਹੋ ਗਿਆ, ਫਿਰ ਕੀ ਹੋਇਆ ਮਹਾਰਾਜ? ਆਪਣੀ ਰਾਜ ਗੱਦੀ, ਗਹਿਣੇ ਤੇ ਇਸ ਮੁਕਟ ਨਾਲ ਵੀ ਤਾਂ ਤੋਲ ਸਕਦੇ ਹੋ ਮੇਰੇ ਬਾਲ ਨੂੰ। ਮਹਾਮੰਤਰੀ, ਰਾਜ ਗੱਦੀ ਲੈ ਕੇ ਆਓ। ਜੋ ਹੁਕਮ ਮਹਾਰਾਜ।
ओ पुत्र थोड़ा छेती छेती ले आ, भोजन कादा खत्म हो गया है। हाँ प्रभु, ऋषि दे बाल वाला पासा उठन दादा नाम नहीं ले रहा। उठ जुगा मंत्री जी, उठ जुगा। राजन दे पत्नी दे गहने हैगे है ना, ओ ले आओ। क्यों ऋषिवर? हुण मैं की का आनंद ऋषि, एह जाने ते इन्ना दा काम जाने। महामंत्री, मैनू इत्थे क्यों बुलाया है महाराज? रानी, सानू तुहाडे गहने चाहिदे ने। लेकिन किंतु परंतु दा समां नहीं हैगा महारानी, तुसी गहने दो। लगता है ऋषि दा पेट भर गया, इसीलिए डिकार ले रहे हैं। पुत्र, सानू भुख लगी है। हे रब्बा, हुण मैं इन्ना लई भोजन कित्थों ले आवां? साडे कोल तां इक फुट्टी कौड़ी भी नहीं बची, तां हुणे बाल दा वजन किवें होगा? महाराज, एक समस्या होर है। इन्ना साधुआं ने सारा अनाज तां खत्म कर दिता है, पर इन्ना दी भुख मिट ही नहीं रही है। प्रभु, मैनू लगदा है सानू प्रजा तों धन ते अन्न दी वसूली करनी चाहीदी है। यह प्रजा दे नाल अन्याय होगा महामंत्री। यह अन्याय नहीं प्रभु, एक राजा दा अपने राज लई कर्तव्य होगा। इन्हां ऋषियां दे अपमान तों बचण दा बस यही रास्ता है प्रभु। ठीक है महामंत्री, वसूली करो। जी महाराज। प्रजा दा धन भी चढ़ गया पर बाल दा वजन नहीं होया, हुण की करां? हाँ? नहीं, ए नहीं हो सकदा। राजन, साधुआं दे वेश विच जरूर कोई दिव्य शक्ति है जेड़ी तुहाडी परीक्षा ले रही है। इस तो पहला कोई अनर्थ हो जाए इना तो क्षमा मांग लो। हाँ? रुक क्यों गया पुत्र, भोजन ले आ। साधु पुखे ने। माफ कर दियो प्रभु, लोका वल्लो लिया खाने दा भंडार भी खत्म हो गया। राजन, तू ता पकता नु पेट पर भोजन भी नहीं करवा सकदा, केहो जिहा पकवान आ तू? माफी, माफी दियो प्रभु, मैं हंकार विच आके यह गलती कर बैठिया। तुसी पक्का ही कोई दिव्य शक्ति हो, मैनू अपना परिचय दो प्रभु। की कहंदे हो ऋषि प्रावो? प्रभु ये कह रहा है कि जिद्दां तुहाडी मर्जी। बाल गणेश दी जय, बाल गणेश दी जय। तुहाडे दर्शन पाके मैं धन हो गया प्रभु। राजन, जे तू हंकार तो दूर रहना चाहुंदा है ता अपने चारे पासे सच्चे मित्र अते सच्चे सलाहकारां नूं रख, चापलूसां नूं नहीं। मैं अपनी भुल सुधारांगा प्रभु, ते अपनी प्रजा तो माफी मंगदे होए ओना दा धन वापस कर दंगा, ते जेड़े ऋषियां नूं पूजा लई मना कीता सीगा ओना तो पूजा भी करवावांगा। लेकिन भगवान, जीन लई ता भोजन दी आवश्यकता हुंदी है, ओ ता सारा तुसी मुका दित्ता है, ता हुण मेरे उत्ते इन्ना झूठा दोष ना लाओ माते, मैं दोषी नहीं आ। महाराज, महाराज, कमाल होगी, कमाल होगी, अन्न दे खाली भांडे पूरी तरह भर गए। बाल गणेश दी जय, बाल गणेश दी जय।